الحمد لله رب العالمين والعاقبة للمتقين الصلاة والسلام على سيد الأنبياء أما بعد فأعوذ بالله من الشيطان الرجيم بسم الله الرحمن الرحيم والذي جاء بالصدق وصدق به أولئك هم المتقون صدق الله مولانا العظيم صدق رسوله النبي الكريم ونحن على ذلك من الشاهدين والشاكرين والحمد لله رب العالمين والحبيب الذي ترجى شفاعته لكل هول من الأحوال المتهمين مولاي صلي وسلم دائما ابدا على حبيبك خير الخلق كلهم رب اشرح لي صدري ويسر لي امري واحلل عقدة من لساني يفقهوا قولي ان الله وملائكته يصلون على النبي يا ايها الذين امنوا صلوا عليه وسلموا تسليما دروشری پڑھیے صلی اللہ علیہ یا وسلم علیک یا حبیب اللہ مل کے پڑھیے صلی اللہ علیہ یا وسلم عليك يا حبيب الله زلف دیکھی ہے نظروں نے گٹھا دیکھی ہے زلف دیکھی ہے نظروں نے گٹھا دیکھی ہے زلف دیکھی ہے نظروں نے گٹھا دیکھی ہے لٹ گیا جس نے محمد کی ادا دیکھی ہے لٹ گیا جس نے محمد کی ادا دیکھی ہے اپنے چہرے کو چھپانا نا اے میرے آقا بعد مدت کے بیماروں نے شفا دیکھی ہے آج سرکار نے زلفوں کو سنوارا ہوگا تبھی حاکم نے معطر سی فضا دیکھی ہے سج گیا جس نے محمد کی ادا اللہ تعالیٰ دی حمد و ثنا درود نبی اکرم شفیع معظم نور مجسم دانا سبل مولا کل ختم رسول تائیدار کائنات احمد مجتبی حضرت محمد مصطفیٰ صلی اللہ علیہ وآلہ وسلم دی ذات ببرکات ہدیے درود و سلام دا نظرانہ پیش کرنے تو بعد واجب الاحترام برادران اسلام قابل احترام علماء کرام نوجوانان اسلام بزرگ و ساتھی و گرامی قدر درات
अल्लाह तआला दा लखुखा मरतबा शुक्र है कि खालके कायनात ने मैनू ते तुहानू कठे होके अपने महबूब दे जिक्र दी तौफीक अता फरमाई। इंतहाई मुबारकबाद दे मुस्तहिक ने मुहम्मद इकबाल गोंदल साहिब, जिन्होंने अपने घर के अंदर नबी पाक सल्लल्लाहु अलैहि वसल्लम दे मिलाद पाक की बज़म सजाई है। हज़राती गिरामी, इस काम का तुहानू उदों पता लगेगा जदों अल्लाह की बारगाह दे अंदर जाओगे, कि जदों नामा माल खुलेगा फिर पता लगेगा मुस्तफा की महफल का रब ने मुल की पाया। बहुत नेक अमल इन्होंने किया है, बड़ा अच्छा। अल्लाह ताला इन्हां नूं जज़ाए खैर अता फरमाए, इन्हां दे घर विच अल्लाह अपनी रहमत दा नज़ूल फरमाए। और खिताब वास्ते जिन्हां नूं दावत दित्ती गई है, खतीबे पाकिस्तान मुबल्लिगे सलाम हज़रत अलामा मौलाना कारी मुहम्मद शाह चिश्ती साहिब, जिन्हां दा खसूसी बयान जिहड़ा तुसीं समात फरमाओगे, वह भी स्टेज पर तशरीफ फरमा ने। और खतीब अहले सुन्नत फाजले दिशान हज़रत अलामा मौलाना कारी गुलाम यासिन कमर साहिब आवी तशरीफ फरमा ने। दीगर उलमाए किराम, नौजवानान ने सलाम। हजरात, इकबाल साहब की मुहब्बत है कि चंद मिनट तुसीं भी बयान करो, चूंकि मैं तो मेज़बान हाँ और चिश्ती साहब अज मेहमान ने। मैं क्या सी उन्हां दा ही बयान हुंदा तो बेहतर सी, लेकिन इन्होंने और दोस्तों ने कहा चंद मिनट उठ के तुसीं भी बयान फरमाओ। तो जितने भी हजरात बैठे हो मेरे वल तवज्जो फरमाओ। जो बारिश होंदी है इको जी होंदी है, फायदा उन्हूं हुंदा जिहदा प्याला सीधा हुंदा। जिथे हजूर का जिक्र किया जाए उत्थे खुदा की रहमत वसदी है, लेकिन नूरे ईमान उन्हूं नसीब हुंदा जिहदा तलक मदीने वाले नाल हुंदा। हुण हजूर का जिक्र हो रहा है ते तुहाडे ते तुसी हजरात हजूर का जिक्र हो रहा है, तुसी जितनी तवज्जो करोगे इधर उधर ना वेखो, मजहबी महफल ते दुनिया की महफल च फर्क करया करो, इहदे विच अदब नाल बवया करो, एहतराम नाल बवया करो, और बड़ी मुहब्बत नाल हजूर का जिक्र जिहड़ा सुनिया करो। हजरात, एक मामूली गल नहीं, इलैक्शन का दौर आ गया है, हर बंदा अपनी अपनी पसंद के कैंडीडेट के जलसे कराएगा, नारे मारेगा, दफ्तर बनाएगा, झंडियां लाएगा, जो आवे तो आखेगा आवे ही आवे, नारे मारेगा आवे ही आवे। उन्हों पुछो बंदा ते कोई एडा चंगा नहीं, कादे तो तेरी वेलने च बाह आई है, आवे ही आवे आवे ही आवे। वह कहता मैनू भी पता कोई एडा चंगा नहीं, मैं तो इस तो जलसा लगा करान, चलो कभी कोई थाने कचहरी मसला बनया तो जाके कहे चीमा साहब घुमन साहब चट्ठा साहब पता जे तुहाडा जलसा कराया सी। जिदा जलसा कराइए फिर मुश्किल वेले उहदा बूहा खड़काई दा, जिदा भी जलसा कराइए उन्होंने जाके दसी दा जनाब पता जे तुहाडा जलसा कराया सी, पता जे असी किहदा जलसा कराने आ, असी किदे नां दे नारे मारने आ, असी उहदे नां दे नारे मारने जिहदे उदों कम आउणा जदों किसे नहीं आउणा, असी उहदे नां दे नारे मारने आ। हजरात, जदों हर पासे यारियां टुट जाणगियां, मुहब्बतां टुट जाणगियां, संगतां खत्म हो जाणगियां, जदों यार यार नूं नहीं पछाणेगा, भाई भाई नूं नहीं पछाणेगा, पार्टी वाले दी यारी टुट जाएगी, मदीने वाला नजर करेगा तेरा बेड़ा पार हो जाए। इस आसे असी उहदे नां दे जलसे कराने आ। एक बंदा कहिंदा जी आ मिलाद च तुसी ही जलूस कढ़दे हो, होर दे कदी नहीं किसे नूं चाह चढ़िया ते किसे जलूस नहीं कढ़िया। मैं कहा पिछले साल मियां नवाज शरीफ गुजरांवाले आया ते सिर्फ चाह जिहड़ा मुस्लिम लीगिया कीता, झंडे लाए, स्टेडियम सजाया, जी आयां नूं ते बैनर लाए, हुण पीपल पार्टी वाले नूं आख लाओ जी मियां साहब आ रहे ने जी आओ इस्तकबाल करो, उन्हें कहना साडा दिमाग खराब है, लीडर तुहाडा आया, नारे तुसीं मारो, चाह तुसीं करो, असीं उदों करांगे जदों सरदारी आवेगा। और मैं कहा जिहदा लीडर आवे चाओ कर दे, जिदा कायद आवे नारी ओ मार दे। मैं कहा सुनियो नबी भी तो तुहाडा ही आया ना, बोलो बोलो, जिदा लीडर आवे जिदा कायद आवे नारे ओ मारदा, नबी भी साढ़े ही आया। इस वास्ते बड़ी मुहब्बत नाल असीं महफलां सजाया करो, ये पता लग जाने तुहानू हजूर दी, क्यों वो लोग खुदा शाहिद किस्मत के सिकंदर हैं जो सरवर आलम का मीलाद मनाते हैं। आफताबे नबूत जदों मक्के दे अंदर तलू होया ते चन्न चढ़िया,
ਤੇ ਮੱਕੇ ਦੇ ਆਲੇ ਦੁਆਲੇ ਨੇੜੇ ਨੇੜੇ ਜਿਹੜੇ ਪਿੰਡ ਸਨ ਉੱਥੇ ਵੀ ਦੋ ਚਾਰ ਬੰਦੇ ਜਿੱਥੇ ਬਹਿਣੇ ਗੱਲਾਂ ਸ਼ੁਰੂ ਹੋਣੀਆਂ। ਮੱਕੇ ਗਿਆ ਮਿਲਿਆ ਨਹੀਂ, ਮੈਂ ਨਹੀਂ ਮਿਲਿਆ, ਸੁਣਿਆ ਉੱਥੇ ਅੱਲਾਹ ਦਾ ਨਬੀ ਆ ਗਿਆ। ਹਰ ਪਾਸੇ ਗੱਲਾਂ ਸ਼ੁਰੂ ਹੋ ਗਈਆਂ, ਜਿੱਥੇ ਚਾਰ ਬੰਦੇ ਬਹਿਣੇ ਉੱਥੇ ਗੱਲਬਾਤ ਸ਼ੁਰੂ ਹੋਣੀ। ਮੱਕੇ ਦੇ ਅੰਦਰ ਹਜ਼ੂਰ ਆ ਗਏ ਨੇ, ਇਹ ਗੱਲਾਂ ਹੁੰਦੀਆਂ ਹੁੰਦੀਆਂ। ਇੱਕ ਕਬੀਲਾ ਗਫਾਰ ਦੇ ਵਿੱਚ ਜਿਸ ਵੇਲੇ ਗਈ ਤੇ ਹਜ਼ਰਤ ਅਬੂ ਜ਼ਰ ਗਫਾਰੀ ਆਪਣੇ ਭਰਾਵਾਂ ਨੂੰ ਕਹਿੰਦੇ ਨੇ, ਮੈਂ ਸੁਣਿਆ ਮੱਕੀ ਦੇ ਅੰਦਰ ਰੱਬ ਦਾ ਮਹਬੂਬ ਆ ਗਿਆ, ਤੇ ਜਾਓ ਹਜ਼ਰਾ ਪਤਾ ਕਰਕੇ ਆਵੋ ਨਬੀ ਵਾਕਈ ਸੱਚਾ ਹੈ। ਜਿਸ ਵੇਲੇ ਹਜ਼ਰਤ ਅਬੂ ਜ਼ਰ ਗਫਾਰੀ ਦੇ ਭਰਾ ਜਿਸ ਵੇਲੇ ਮਿਲ ਕੇ ਹਜ਼ੂਰ ਨੂੰ ਆਏ, ਉਹਨਾਂ ਕਿਹਾ ਸੁਣਾਓ, ਉਹਨਾਂ ਕਿਹਾ ਸੁਣਾਈਏ ਕੀ ਚੰਨ ਚੜੇ। ਉਹਨੇ ਆਖਿਆ ਮੱਕੀ ਵਾਲੇ ਕੀ ਆਂਦੇ ਨੇ, ਉਹਨੇ ਆਖਿਆ ਛੱਡ ਮੱਕੀ ਵਾਲਿਆਂ ਦੀ ਕਿਹੜੀ ਗੱਲ ਏ, ਕਦੀ ਆਂਦੇ ਨੇ ਜਾਦੂਗਰ ਏ, ਕਦੀ ਆਂਦੇ ਨੇ ਝੂਠਾ ਏ, ਅਸੀਂ ਚਿਹਰਾ ਵੇਖਿਆ ਰੱਬ ਦੀ ਕਸਮ ਏਡਾ ਸੋਹਣਾ ਚਿਹਰਾ ਤੇ ਕਿਸੇ ਝੂਠੇ ਦਾ ਹੁੰਦਾ ਹੀ ਨਹੀਂ। ਉਹਨੇ ਆਖਿਆ ਫੇਰ ਕੋਈ ਹੋਰ ਗੱਲ ਸੁਣਾਓ, ਉਹਨੇ ਆਖਿਆ ਗੱਲ ਕਾਹਦੀ ਸੁਣਨੀ ਆ, ਸਾਡੇ ਸਿਰ ਸੁੰਘ, ਮੈਂ ਸੁੰਘਿਆ ਤੇ ਖੁਸ਼ਬੋ ਵੀ ਆਵੇ। ਮੈਂ ਆਖਿਆ ਕਿਹੜੀ ਲਾਈ ਜੇ, ਉਹਨੇ ਆਖਿਆ ਕੋਈ ਨਹੀਂ ਲਾਈ, ਆਉਂਦਿਆਂ ਉਹਨੇ ਪਿਆਰ ਦਿੱਤਾ ਹੋਇਆ ਜਿੱਥੇ ਹਜ਼ੂਰ ਹੱਥ ਰੱਖ ਛੱਡਦੇ ਸਨ। ਹੋਰ ਕੋਈ ਬੰਦਾ ਤੁਸੀਂ ਨਾਰਾ ਮਰਵਾ, ਗ੍ਰਾਮੀ ਕਦਰ ਹਜ਼ਰਾਤ ਫਰਮਾਇਆ ਸਾਡੇ ਸਿਰ ਸੁੰਘਿਆ ਤੇ ਖੁਸ਼ਬੋ ਵੀ ਆਵੇ। ਉਹਨੇ ਆਖਿਆ ਮੁਸਤਫਾ ਨੇ ਆਉਂਦਿਆਂ ਪਿਆਰ ਦਿੱਤਾ ਹੋਇਆ। ਉਹਨੇ ਆਖਿਆ ਲਓ ਜ਼ਰਾ ਘਰ ਦਾ ਧਿਆਨ ਰੱਖੋ ਤੇ ਮੈਂ ਵੀ ਜ਼ਰਾ ਹਜ਼ੂਰ ਨੂੰ ਮਿਲ ਕੇ ਆਵਾਂ, ਤੇ ਨਾਲੇ ਨਾਂ ਦੱਸੋ, ਗਲੀ ਦੱਸੋ, ਮੁਹੱਲਾ ਦੱਸੋ, ਕਿੱਥੇ ਪਤਾ ਕਰਾਂ ਨਾਂ ਕੀ। ਉਹਨੇ ਆਖਿਆ ਨਾ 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 ਲਵੀਂ, ਜਿਹੜਾ ਨਾਂ ਲੈਂਦੀ ਡੰਡੇ ਪੈਂਦੇ ਨੇ, ਇੱਕ ਪਾਰਟੀ ਉੱਥੇ ਬੈਠੀ ਜਿਹੜੀ ਧੱਕੇ ਮਾਰਦੀ ਹੈ, ਚੱਲ ਉਹ ਨਸ, ਤੈਨੂੰ ਉਹਦੇ ਨਾਲ ਕੀ ਕੰਮ ਹੈ। ਤੇ ਮੈਂ ਆਖਿਆ ਜੇ ਨਾਂ ਨਾ ਲਵਾਂ ਤੇ ਮੈਨੂੰ ਕਿਸ ਤਰ੍ਹਾਂ ਪਤਾ ਲੱਗੇਗਾ ਇਹ ਨਬੀ ਹੈ। ਉਹਨੇ ਆਖਿਆ ਪਛਾਣਨ ਵਾਲੀ ਗੱਲ ਸਾਡੇ ਕੋਲ ਪੁੱਛ ਲੈ, ਸੌ ਬੰਦੇ ਵਿੱਚ ਵੀ ਬੈਠੇ ਹੋਣਗੇ, ਉਹਨਾਂ ਦੀ ਅੱਖ ਵਰਗੀ ਕਿਸੇ ਦੀ ਅੱਖ ਨਹੀਂ ਹੋਵੇਗੀ, ਉਹਨਾਂ ਦੀ ਜ਼ੁਲਫ ਵਰਗੀ ਕਿਸੇ ਦੀ ਜ਼ੁਲਫ ਨਹੀਂ ਹੋਵੇਗੀ, ਉਹਨਾਂ ਦੇ ਚਿਹਰੇ ਵਰਗਾ ਕਿਸੇ ਦਾ ਚਿਹਰਾ ਨਹੀਂ ਹੋਵੇਗਾ, ਤੈਨੂੰ ਪੁੱਛਣ ਦੀ ਲੋੜ ਹੀ ਕੋਈ ਨਹੀਂ। ਅਬੂ ਜ਼ਰ ਗਫਾਰੀ ਆਂਦੇ ਨੇ ਜਿਸ ਵੇਲੇ ਮੈਨੂੰ ਪਤਾ ਲੱਗਾ, ਮੈਂ ਚੱਲਦਾ ਚੱਲਦਾ ਆਇਆ ਮੱਕੇ, ਸਾਰੀ ਦਿਹਾੜੀ ਹਜ਼ੂਰ ਨੂੰ ਲੱਭਦਾ ਰਿਹਾ, ਹਜ਼ੂਰ ਮੈਨੂੰ ਨਾ ਮਿਲੇ, ਮੈਂ ਥੱਕ ਹਾਰ ਕੇ ਕਾਬੇ ਕੋਲ ਟੇਕ ਲਾ ਕੇ ਆ ਕੇ ਬਹਿ ਗਿਆ। ਇੱਕ ਗੋਲ ਜੇ ਚਿਹਰੇ ਵਾਲਾ ਬੰਦਾ ਆ ਕੇ ਪੁੱਛਦਾ ਪ੍ਰਾਹੁਣਾ ਹੈ, ਮੈਂ ਕਿਹਾ ਉਹ ਪ੍ਰਾਹੁਣਾ, ਰੋਟੀ ਖਾਣੀ ਆ, ਮੈਂ ਕਿਹਾ ਖਾਣੀ ਹੈ, ਇੱਥੇ ਗੁਤੇਰਾ ਹੈ, ਮੈਂ ਕਿਹਾ ਕੋਈ ਨਹੀਂ। ਉਹ ਬੰਦਾ ਮੈਨੂੰ ਘਰ ਲੈ ਗਿਆ, ਰੋਟੀ ਵੀ ਦਿੱਤੀ, ਬਿਸਤਰ ਵੀ ਦਿੱਤਾ, ਨਾ ਉਹਨੇ ਪੁੱਛਿਆ ਕਿੱਧਰ ਆਇਆ, ਨਾ ਮੈਂ ਦੱਸਿਆ ਕਿੱਧਰ ਆਇਆ। ਮੈਂ ਸਵੇਰੇ ਫਿਰ ਉੱਠ ਕੇ ਲੱਭਣ ਲੱਗ ਪਿਆ, ਤਿੰਨ ਦਿਨ ਉਹ ਬੰਦਾ ਮੈਨੂੰ ਰੋਟੀ ਖਵਾਉਂਦਾ ਰਿਹਾ। ਇੱਕ ਦਿਨ ਮੈਂ ਆਖਿਆ ਭਾਅ ਜੀ ਤੁਹਾਡਾ ਨਾਂ ਕੀ ਹੈ, ਉਹਨੇ ਆਖਿਆ ਅਲੀ, ਮੇਰਾ ਹੀ ਨਾਂ ਹੈ। ਮੈਂ ਆਖਿਆ ਇੱਕ ਪੜਦੇ ਦੀ ਗੱਲ ਹੈ, ਜੇ ਤੁਸੀਂ ਕਿਸੇ ਨਾਲ ਨਾ ਕਰੋ ਤੇ। ਮੈਂ ਆਖਿਆ ਬੋਲ ਯਾਰ, ਸੁਣਿਆ ਇੱਥੇ ਇੱਕ ਮੁਹੰਮਦ ਏ, ਕਹਿੰਦਾ ਮੈਂ ਅੱਲਾਹ ਦਾ ਨਬੀ ਹਾਂ। ਮੌਲਾ ਅਲੀ ਹੱਸ ਕੇ ਆਉਂਦੇ ਨੇ, ਨਾਲੇ ਮੇਰੇ ਚਾਚੇ ਦਾ ਪੁੱਤਰ ਏ, ਨਾਲੇ ਰੱਬ ਦਾ ਹਬੀਬ ਏ, ਚੱਲ ਮੈਂ ਤੈਨੂੰ ਸਵੇਰੇ ਵਹਾਵਾਂ। ਰੱਬ ਨੇ ਕਿੱਡਾ ਸੁਣ ਮਹਬੂਬਤ ਦਾ ਫਰਮਾਇਆ। ਅਬੂ ਜ਼ਰ ਗਫਾਰੀ ਆਂਦੇ ਨੇ, ਮੈਂ ਆਖਿਆ ਚਲੋ ਸ਼ੁਕਰ ਏ, ਬੰਦਾ ਆਪਣਾ ਹੀ ਮਿਲ ਪਿਆ। ਨਬੀ ਕਰੀਮ ਸੱਲੱਲਾਹੁ ਅਲੈਹਿ ਵਸੱਲਮ ਦੀ ਬਾਰਗਾਹ ਦੇ ਅੰਦਰ ਹਜ਼ਰਤ ਮੌਲਾ ਅਲੀ ਨਾਲ ਲੈ ਗਏ। ਅਬੂ ਜ਼ਰ ਗਫਾਰੀ ਫਰਮਾਉਂਦੇ, ਜਦੋਂ ਮੁਸਤਫਾ ਦੀ ਬਾਰਗਾਹ ਅੰਦਰ ਮੈਂ ਗਿਆ ਵਾਂ, ਮੈਂ ਹੈਰਾਨ ਹੋ ਗਿਆ, ਅੱਖ ਬੜੀ ਸੋਹਣੀ ਏ, ਚਿਹਰਾ ਬੜਾ ਸੋਹਣਾ ਏ, ਬੋਲੀ ਬੜੀ ਸੋਹਣੀ ਏ। ਮੈਂ ਆਖਿਆ ਸੋਹਣਿਆ, ਕਿਹੜੀ ਗੱਲ ਦੀ ਤੁਸੀਂ ਦਬ ਦਿੰਦੇ ਹੋ? ਇਮਾਮੁ ਲੰਬੀਆ ਨੇ ਹੱਥ ਬੰਨੇ ਕੱਢਿਆ, ਇੱਥੇ ਹੱਥ ਰੱਖਿਆ, ਕਮਲੀ ਵਾਲੇ ਨੇ ਥੋੜਾ ਜਿਹਾ ਕੁਰਾਨ ਪੜਿਆ, ਮੇਰੇ ਨਬੀ ਦੀ ਜ਼ੁਲਫ ਦਾ ਜ਼ਿਕਰ ਕੁਰਾਨ ਚ, ਹਜ਼ੂਰ ਦੀ ਬੋਲੀ ਦਾ ਜ਼ਿਕਰ ਕੁਰਾਨ ਚ, ਹਜ਼ੂਰ ਦੇ ਸੀਨੇ ਦਾ ਜ਼ਿਕਰ ਕੁਰਾਨ ਚ, ਰੱਬ ਦਾ ਕੁਰਾਨ ਬੋਲਿਆ। ਅੱਲਾ ਫਰਮਾਇਆ ਮਾ ਯੰਤਿਕੂ ਅਨਿਲ ਹਵਾ ਇਨ ਹੁਵਾ ਇਲਾ ਵਹਯੂਹਾ, ਹਾਲ ਕੇ ਕਾਇਨਾਤ ਦਾ ਕੁਰਾਨ ਬੋਲਿਆ। ਫਰਮਾਇਆ ਕਮਲੀ ਵਾਲਾ ਆਪਣੀ ਮਰਜ਼ੀ ਨਾਲ ਨਹੀਂ ਬੋਲਦਾ। ਮੈਂ ਆਖਿਆ ਮੌਲਾ ਇਹ ਸੋਹਣਾ ਕਦੋਂ ਬੋਲਦਾ ਏ? ਫਰਮਾਇਆ ਲੋਗੋ ਲੱਭ ਇਹਦੇ ਹਿਲਦੇ ਨੇ, ਬੋਲਦਾ ਮੈਂ ਲਬੀ ਦੀ ਹਿਲਦੀ ਨੀ, ਬੋਲਦਾ ਮੈਂ ਉਹਨਾਂ ਨਬੀ ਕਰੀਮ ਸੱਲੱਲਾਹੁ ਅਲੈਹਿ ਵਸੱਲਮ ਦੀ ਜ਼ੁਲਫ ਦਾ ਜ਼ਿਕਰ ਕੁਰਾਨ ਚ, ਰੱਬ ਦਾ ਕੁਰਾਨ ਬੋਲਿਆ। ਅੱਲਾ ਫਰਮਾਇਆ ਬਦੁਹਾ ਵੱਲੈਲ ਇਜ਼ਾ ਸਜਾ,
फरमाया तेरी जुल्फ दी भी कसमे तेरे चिरे दी भी कसमे नबी करीम सल्लल्लाहु अलैहि वसल्लम दे शहर दा जिक्र कुरान च रब दा कुरान बोली अल्लाह फरमाया ला उक्सिमु बियादल बलद मिनु समझे शहर दी कसमे जिथे तेरिया तलिया लगिया ने कमली वाले दे सीने दा जिक्र कुरान च हजू नबी करीम सल्लल्लाहु अलैहि वसल्लम चलन दे जिक्र कुरान है फरमांदनी अख बड़ी सोहनी है जुल्फ बड़ी सोहनी चीरा बड़ा सोना है मैं क्या सोने मैनू भी हूं कलमा भी पढ़ा लो मुरीद भी बना लो नबी करीम सल्लल्लाहु अलैहि वसल्लम के कदम के अंदर बैठ गए अबू दर के परियन जिस वेले मैं कुरान सीखिया एक दिन मक्की दी चौक के अंदर खलो के मैं कुरान की तलावा शुरू कर छड़ी किसे डंडा मारिया किसे पत्थर मारिया किसे जुत्ती मारिया सदकी जावा नबी दे गुलाम तो मारा खाई जांदा है रब दा कुरान सुनाई जांदा नबी करीम सल्लल्लाहु अलैहि वसल्लम दी आशिका दी गल है ईमान वालियों अज लोकी आंदे ने नमाजी दीन दे चलना बड़ा मुश्किल हो गया है मैं आख्या कादे तो तेरे वास्ते मुश्किल हो गया है उन्हां कोल पुछ जिन्ना जाना कुर्बान कीतिया ने जिन्ना पुत्र कुर्बान कीते ने जिन्ना धीआ कुर्बान कीतिया ने जिन्ना ने बाप दी कुर्बानी दिती है किसे ने वीरा दी कुर्बानी दिती है सब कोई कुर्बान कर छड़िया है लोगां नूं दस्सिया है तिलां देखी तिने सोते तेरे दीदार दी खातर ए जमाना सारा छड़िया ए असा सरकार दी खातर आखो जमाना सारा छड़िया ए असा सरकार खातर अज जड़े ने मौलवी तकरीर करते ने लोग पैसे सुटते ने ना खाना तो पढ़ते लोग पैसे सुटते ने आम मदीना कलोनी दे सुनिए उस वेले की गल करना जो नबी का नाम लेंदा सी पत्थर वजदे सन सिर च डंडे वजदे सन रूड़ी वजदे सन अबू बकर सदीक दारी अर कंधे दरवाजे के अंदर खड़े हो के नबी करीम सल्लल्लाहु अलैहि वसल्लम का नाम ले रहे ने किसे पत्थर मारिया किसे डंडा मारिया किसे रोड़ा मारिया अबू बकर सदीक मारा खाई जाते ने कमली वाले का जिक्र सुनाई जाते जिस वेले उठा के कर लिया ना सारी दिहाड़ी अबू बकर सदीक ने ओशनी की लोग जो शाम का टाइम होया अबू बकर सदीक ने लब खोलने मां कहती मां का ख्याल मेरा पूछेगा बाप का ख्याल मेरा पूछेगा यारों का ख्याल अबू बकर साडा पूछेगा जो कमली वाले दे यार नु ओश आईए ये सब तो पहलू बोलने फरमाया लोग दसो रब दे हबीब दा की आले अबू बकर दूध पी ले फरमाया दूध भी नहीं पीना चल तेनु दवाई ले दिए फरमाया दवाई दी लोड़ कोई नहीं अबू बकर आराम किसरा आवेगा नबी दा याशिक बोलिया आंदा टूण ते दवाइया मेरे यार रहन दे इश्क दे बीमारा नू बीमार रहन दे टूण ते दवाइया मेरे यार रहन दे इश्क दे बीमारा नू बीमार रहन दे ए सोनिया मैं मंगदा नी बादशाहिया सोनिया मैं मंगदा नी बादशाहिया अपनी गली दा चौकीदार रहन दे अपनी गली दा चौकीदार रहन दे इश्क दे बीमार नू बोलो बोलो रसूल
फरमाया दवाई खा ले, दवाई की लोड़ कोई नहीं, दूध पी ले, दूध भी नहीं पीना। अबू बकर तेनू आराम किस ना जाएगा, तूने ते दवाइयां मेरे यार रहने दे, इश्क दे बीमारानू बीमार रहने दे। नबी करीम सल्लल्लाहु अलैहि वसल्लम ने फरमाया मैनू तीन चीजा प्यारियां लगदियां ने, ए सोनिया केड़ियां चीजा प्यारियां लगदियां ने? फरमाया खुशबू मैनू प्यारी लगती है, नेक बीवी मैनू प्यारी लगती है, नमाज जड़ी मेरी अखां दी ठंडी के मैनू प्यारी लगती है। हज़रत अबू बकर सिद्दीक फरमांदे ने सोनिया मैनू भी तीन चीजा प्यारियां लगदियां ने। अबू बकर तेनू केड़ियां चीजा प्यारियां लगदियां ने? फरमाया सोनिया दिल करदा है माल मेरा होवे तेरे तो वारदा हो, माल मेरा होवे मैं तेरे तो वारदा, मैं दूसरी कड़ी शा पसंद ए सोनिया दिल करदा है बेटी मेरी होवे बीवी तुहाडी होवे। अबू बकर तीसरी कड़ी शा पसंद सोनिया मेरा दिल करदा है अख मेरी होवे चेहरा तेरा होवे, अख मेरी होवे चेहरा तेरा होवे, नीयत चंगी होवे ते मुराद पूरी हो जांदी है। हज़रत बेटी अबू बकर सदीक दी बीवी मुस्तफा दी मां मोमना दी माल भी कुर्बान कर छड़िया है। तीसरी खास होवे अख मेरी होवे चेहरा तेरा होवे, जिस वेले घर दे अंदर रात आ गई अबू बकर सदीक दी गोद विच रब दे हबीब आ फरमाने कैसा मंजर होवेगा, इंज लगदा जिस रेल ते कुरान पिया होवे। अबू बकर कमली वाले दे चेहरे वल कैसी मंजर कशी आरफां दे सुल्तान कीती, अंदने तन मेरा चशी महोवे मैं मुर्शद वेखना रजा लो दे मुडी लख लख चश्मा मैं एक खोला एक एक जाए इतना डिठिया मैनू सबर ना आवे ए मैं और किदे वाले ए भजाए मुर्शद दा ए दीदार वे बह मुर्शद दा दीदार वे बह आखो मुर्शद दा दीदार वे बह मुर्शद दा दीदार वे बह पढ़ो सारे मुर्शद दा दीदारी या हजरत बह ए मैनू लखी करोड़ा ए हजार तकबीर नारा रिसालत। ऐ तुसी महल्लेदार होण दा चंगा काम कर दो, तकरीर भी सुना ते नारे भी आप ही मरवा। हाँ जी, बाहरों को बंदा आवे तो ओदी वारी तुसी मरवाया जे। हाँ जी, ते मैनू महल्लेदार होण दी वजह तो सदा दिओ कि तकरीर भी सुना ते नाल नारे भी मरवा, यानी कि बड़ी गल है तुहाडी, बड़े सियाणे बैठे हो। उची बोलो, उची बोलो, उची बोलो, मुहब्बत ही अलामत है। महबूब नू जड़ी जड़ी चीज पसंद होवे आशक नू ओ पसंद हुंदी है जी।
ਇਹ ਮੁਹੱਬਤ ਤੁਸੀਂ ਅਗਰ ਸਾਲ ਬਾਅਦ ਹਜ਼ੂਰ ਦਾ ਮਿਲਾਦ ਮਨਾ ਕੇ ਜਲਸਾ ਕਰਾ ਕੇ ਨਾਤ ਖਾਨਾਂ ਨੂੰ ਬੁਲਾ ਕੇ ਸਮਝੋ ਅਸੀਂ ਹੱਕ ਅਦਾ ਕਰ ਛੱਡਿਆ ਉਮਤੀ ਹੋਣ ਦਾ, ਉਮਤੀ ਹੋਣ ਦਾ ਹੱਕ ਅਦਾ ਨਹੀਂ ਕੋਈ ਵੀ ਕਰ ਸਕਦਾ। ਇਸ ਵਜ੍ਹਾ ਤੋਂ ਨਬੀ ਕਰੀਮ ਸੱਲੱਲਾਹੁ ਅਲੈਹਿ ਵਸੱਲਮ ਨੂੰ ਸਿਰਫ ਇਸ ਚੀਜ਼ ਪਸੰਦ ਹੈ, ਉੱਠਣ ਬੈਠਣ ਚੱਲਣ ਫਿਰਨ ਦੇ ਵਿੱਚ ਪਤਾ ਲੱਗਣਾ ਚਾਹੀਦਾ ਕਿ ਹਜ਼ੂਰ ਦਾ ਗੁਲਾਮ ਪਿਆ ਆਉਂਦਾ ਹੈ। ਲੋਕੀ ਜਦੋਂ ਮਸਲਾ ਪੁੱਛਦੇ ਨੇ ਨਾ, ਇਸ ਨਜ਼ਰੀਏ ਨਾਲ ਨਹੀਂ ਪੁੱਛਦੇ ਕਿ ਜਿਸ ਤਰ੍ਹਾਂ ਸ਼ਰੀਅਤ ਆਖੇ ਅਸੀਂ ਉਂਝ ਹੋ ਜਾਈਏ, ਬਲਕਿ ਮਸਲਾ ਪੁੱਛਣ ਲੱਗਿਆ ਉਹਨਾਂ ਦੀ ਉਮੀਦ ਹੁੰਦੀ ਹੈ ਕਿ ਅਸੀਂ ਜਿੰਨ ਜਾਂਦੇ ਹਾਂ ਨਾ ਸ਼ਰੀਅਤ ਉਂਝ ਦੀ ਹੋ ਜਾਏ। ਮਤਲਬ ਜਿਹੜਾ ਬੰਦਾ ਵੀ ਮਸਲਾ ਪੁੱਛਦਾ ਜਾਂ ਜਲਸਾ ਸੁਣਨ ਆਉਂਦਾ, ਉਹਨੇ ਖਾਸ ਐਨਕ ਪਾ ਕੇ ਜਲਸਾ ਮੌਲਵੀ ਦਾ ਸੁਣਦਾ, ਉਹਦੀ ਮਰਜ਼ੀ ਹੁੰਦੀ ਹੈ। ਮੈਂ ਜੋ ਆਨਾ ਉਹ ਠੀਕ ਹੈ, ਅਤੇ ਜਿਹੜਾ ਜਵਾਬ ਮੈਂ ਆਨਾ ਮੌਲਵੀ ਵੀ ਉਂਝ ਦਾ ਜਵਾਬ ਦੇਵੇ। ਇਸ ਵਜ੍ਹਾ ਦੇ ਉੱਤੋਂ ਕੁਛ ਐਸੀਆਂ ਗੱਲਾਂ ਹੁੰਦੀਆਂ ਨੇ, ਹੁੰਦੀਆਂ ਕੌੜੀਆਂ ਨੇ ਲੇਕਿਨ ਹੁੰਦੀਆਂ ਸੱਚ ਨੇ। ਤੁਸੀਂ ਮਿਲਾਦ ਵੀ ਮਨਾਓ ਅਤੇ ਮੇਰੇ ਪੁਰਸ਼ ਪੀਰੋ ਮੁਰਸ਼ਦ ਪੀਰ ਸੈਦ ਮੁਹੰਮਦ ਮਦਰ ਕਿਯੂਮ ਸ਼ਾਹ ਸਾਹਿਬ ਮਸ਼ਹਦੀ ਰਹਿਮਤੁੱਲਾਹ ਅਲੈਹ, ਆਪ ਫਰਮਾਉਂਦੇ ਹੁੰਦੇ ਸਨ ਕਿ ਮਜ਼ਾ ਤਦ ਆਉਣਾ ਮਿਲਾਦ ਮਨਾਓ ਅਤੇ ਮੁਸਤਫਾ ਦੀ ਸੀਰਤ ਅਪਣਾਓ। ਹਾਂਜੀ, ਚੱਲਣ ਫਿਰਨ ਉੱਠਣ ਬੈਠਣ ਦੇ ਅੰਦਰ ਤੈਨੂੰ ਨਬੀ ਪਾਕ ਸਾਹਿਬ, ਹਾਂ ਸਾਡੇ, ਮੈਂ ਹੁਣ ਤੱਕ ਜਿਹੜਾ ਤਜਰਬਾ ਕੀਤਾ ਸਾਡੇ ਸੁਨੀਆਂ ਨੂੰ ਕਿਥਰੇ ਮੌਕੇ ਸ਼ਰੀਅਤ ਯਾਦ ਨਹੀਂ ਆਉਂਦੀ। ਜਿਸ ਵੇਲੇ ਵਿਆਹ ਹੋਣਾ ਮੁੰਡੇ ਦਾ, ਖੁਸਰੇ ਆ ਜਾਣ, ਕੰਜਰੀਆਂ ਨੱਚਣ, ਕੋਈ ਸ਼ਰੀਅਤ ਦਾ ਪਤਾ ਨਹੀਂ। ਉਧਰੋਂ ਉਧਰੀ ਇੱਕ ਦੂਜੇ ਨਾਲ ਜਹੇਜ ਦਾ ਮੁਤਾਲਬਾ ਕਰਨ, ਸ਼ਰੀਅਤ ਦਾ ਕੋਈ ਪਤਾ ਨਹੀਂ। ਉਧਰੋਂ ਉਧਰੀ ਜਿਹੜਾ ਸ਼ਰੀਅਤ ਦੀ ਖਿਲਾਫ ਵਰਜ਼ੀ ਹੋਵੇ, ਗਾਣੇ ਚੱਲਣ, ਮਹਿੰਦੀ ਦੀਆਂ ਰਸਮਾਂ ਹੋਣ, ਮੂਵੀ ਬਣੇ, ਜਵਾਨ ਕੁੜੀਆਂ ਗਲੀਆਂ 'ਚ ਡਾਂਸ ਕਰਨ ਅਤੇ ਤਾੜੀਆਂ ਵੱਜਣ, ਕੋਈ ਸ਼ਰੀਅਤ ਦਾ ਪਤਾ ਨਹੀਂ, ਕੋਈ ਕਿਸੇ ਨੂੰ ਅਹਿਸਾਸ ਨਹੀਂ ਅਸੀਂ ਮੁਸਲਮਾਨ ਹਾਂ। ਅਤੇ ਜਿਸ ਵੇਲੇ ਸ਼ਰਾਬ ਖੁੱਲ ਜਾਏ, ਹਰ ਪਾਸੇ ਪਤਾ ਲੱਗੇ ਚੌਧਰੀ ਸਾਹਿਬ ਦੇ ਪੁੱਤਰ ਦੀ ਸ਼ਾਦੀ ਹੈ, ਕੋਈ ਸ਼ਰੀਅਤ ਇੱਕ ਇੱਕ ਜਗ੍ਹਾ 'ਤੇ ਇਹਨਾਂ ਨੂੰ ਸ਼ਰੀਅਤ ਦਾ ਪਤਾ ਹੁੰਦਾ। ਹੱਕ ਮਹਿਰ ਜਦੋਂ ਲਹਾਣ ਲੱਗੋ ਨਾ ਪੁੱਛੋ ਭਾਅ ਜੀ ਕਿੰਨਾ ਲਿਖਣਾ ਸ਼ਰੀ, ਸਦਕੇ ਤੇਰੀ ਸ਼ਰੀਅਤ ਅਮਲ ਕਰਨ 'ਤੇ ਕਿੰਨਾ ਭਾਅ ਜੀ ਕਿੰਨਾ ਕਿੰਨਾ ਜੀ ਸ਼ਰੀ ਜੀ, ਹੁਣ ਤੈਨੂੰ ਕਿਸੇ ਨਾ ਸ਼ਰੀਅਤ ਦੀ ਯਾਦ ਆ ਗਈ ਹੈ, ਇੰਨੀ ਦੇਰ ਦੀ ਤੈਨੂੰ ਸ਼ਰੀਅਤ ਦਾ ਨਹੀਂ ਪਤਾ ਲੱਗਾ। ਤਾਂ ਫਿਰ ਹੈਰਾਨਗੀ ਦੀ ਗੱਲ ਇਹ ਵੇ ਕਿ ਜਿੰਨੇ ਮਰਜ਼ੀ ਪੈਸੇ ਸੁੱਟ ਦੇਣ, ਮੌਲਵੀ ਨੂੰ ਦੇਣ ਦੀ ਵਾਰੀ ਸਿਰ ਜੋੜ ਲੈਂਦੇ ਨੇ। ਐਸਾ ਮਜ਼ਲੂਮ ਤਬਕਾ ਸਾਡਾ, ਖੁਸਰਿਆਂ 'ਤੇ ਸੁੱਟ ਜਾਣ 20,000 ਰੁਪਈਆ ਕੋਈ ਪਤਾ ਨਹੀਂ, ਉਂਝ ਜਿੰਨਾ ਮਰਜ਼ੀ ਸੁੱਟ ਦੇਣ ਪਤਾ, 4,000 ਮੌਲਵੀ ਨੂੰ ਦੇਣਾ, 10 ਬੰਦਿਆਂ ਨੇ ਮਸ਼ਵਰਾ ਕਰਨਾ ਦੇਣਾ, ਉਹ ਛੱਡੋ ਅਸੀਂ 2,000 ਬੜਾ ਦਿੰਦੇ ਹੀ ਰਹਿੰਦੇ ਹਾਂ, ਐਸੀ ਗੱਲ ਹੈ। ਔਰ ਫਿਰ ਐਸੀ ਸਾਡੀ ਸਿਆਣੀ ਕੌਮ ਹੈ, ਨਿਕਾਹ ਵੀ ਪੜ੍ਹਾਉਣਾ ਹੋਵੇ ਅਤੇ ਬਰਾਤ 3 ਵਜੇ ਆਵੇ ਅਤੇ ਮੌਲਵੀ ਨੂੰ 12 ਵਜੇ ਬਿਠਾ ਛੱਡਦੇ ਨੇ, ਅਤੇ ਖੜਨਾ ਕਰੋਲਾ 'ਤੇ ਵੀ ਅਤੇ ਆਉਂਦੇ ਆ ਚਾਂਦਗਾੜੀ 'ਤੇ ਕਰਨਾ। ਹਾਂਜੀ, ਲੈ ਕਰੋਲਾ 'ਤੇ ਜਾਣਾ, ਆਓ ਜਨਾਬ ਮੌਲਵੀ ਸਾਹਿਬ ਆ ਕਹਿੰਦੇ ਬੜੀ ਗੱਲ ਹੈ, ਮਾਸ਼ਾਅੱਲਾ ਜੀ ਸਦਕੇ ਜਾਈਏ। ਉਹ ਕਬੂਲ ਕਬੂਲ ਹੋਣ ਦੀ ਦੇਰ ਹੈ, ਉਹ ਵਿਚਾਰਾ ਰਜਿਸਟਰ ਫੜ ਕੇ ਉੱਥੇ ਹੀ ਬੈਠਾ, ਉਹ ਸਲਾਮਾਂ ਪੈ ਲੈਂਦੇ ਨੂੰ, ਆਉਂਦਾ ਜਨਾਬ ਮੈਨੂੰ ਉੱਧਰੋਂ ਚਾਂਦਗਾੜੀ 'ਤੇ ਪਵੋ 10 ਰੁਪਈਏ ਸਿੱਧਾ ਘਰ ਪਵਾਉਣ। ਐਸੀ ਕੌਮ ਸਿਆਣੀ, ਇਸ ਅਸੀਂ ਸ਼ਰੀਅਤ ਅਗਰ ਕਰਨੀ ਹੈ ਤਾਂ ਉੱਠਦਿਆਂ ਬੈਠਿਆਂ ਚੱਲਦਿਆਂ ਫਿਰਦਿਆਂ ਕੌਲੋ ਫੇਲ। ਇਹ ਕਈ ਐਸੇ ਬੰਦੇ ਨੇ ਜਿਨ੍ਹਾਂ ਨੂੰ ਮੈਂ ਵਹਿੰਦਿਆਂ ਵਹਿੰਦੇ ਹੀ ਉਹਨਾਂ ਆਪਣੇ ਚਿਹਰੇ 'ਤੇ ਸੁੰਨਤ ਸਜਾ ਲਈਏ। ਬੜੀ ਗੱਲ ਹੈ, ਤੁਸੀਂ ਚੱਲੋ ਫਿਰੋ ਅਤੇ ਪਤਾ ਲੱਗਣਾ ਚਾਹੀਦਾ ਹਜ਼ੂਰ ਦਾ ਗੁਲਾਮ ਪਿਆ ਆਉਂਦਾ, ਹਾਂਜੀ ਹਜ਼ੂਰ ਦਾ ਆਸ਼ਿਕ ਪਿਆ ਆਉਂਦਾ। ਇਸ ਵਜ੍ਹਾ ਤੋਂ ਗ੍ਰਾਮੀ ਕਦਰ ਹਜ਼ਰਾਤ, ਤੁਸੀਂ ਅਗਰ ਸਾਲ ਬਾਅਦ ਮਿਲਾਦ ਕਰਾ ਲਓ ਔਰ ਸਮਝੋ ਕਿ ਸਾਡਾ ਸਾਰਾ ਫਰਜ਼ ਅਦਾ ਹੋ ਗਿਆ ਹੈ। ਗ੍ਰਾਮੀ ਕਦਰ ਹਜ਼ਰਾਤ, ਇਸ ਤਰ੍ਹਾਂ ਨਹੀਂ, ਆਪਣੀਆਂ ਜ਼ਿੰਦਗੀਆਂ ਦੇ ਅੰਦਰ ਜਿਹੜਾ ਸੀਰਤ ਬਣਾਓ। ਅੱਜ ਇਸ ਵਜ੍ਹਾ ਦੇ ਉੱਤੋਂ ਮੰਗਿਆਈ, ਲੋਡ ਸ਼ੇਡਿੰਗ, ਬੇਰੁਜ਼ਗਾਰੀ, ਬਦਅਮਨੀ, ਬੇਚੈਨੀ, ਤਬਾਹੀ, ਬਰਬਾਦੀ, ਇਹ ਵੇ ਕੌਮ ਦੇ ਅੰਦਰ ਗੁਨਾਹ ਦਾਖਲ ਹੋ ਚੁੱਕੇ ਨੇ। ਕੌਮ ਜਿਹੜੀ ਹੈ ਬਿਲਕੁਲ ਤਮਾਸ਼ਬੀਨ ਹੋ ਚੁੱਕੀ ਹੈ, ਕਿਸੇ ਨੂੰ ਤੋਬਾ ਯਾਦ ਨਹੀਂ, ਕਿਸੇ ਨੂੰ ਖੌਫੇ ਖੁਦਾ ਯਾਦ ਨਹੀਂ। ਇਸ ਵਜ੍ਹਾ ਦੇ ਉੱਤੋਂ ਕੌਮ ਇੰਜਦੀ ਹੈ। ਇਸ ਤਰ੍ਹਾਂ ਦਾ ਬੰਦਾ ਸਾਡੇ 'ਤੇ ਮੁਸੱਲਤ ਹੈ, ਜਿਹਨੂੰ ਨਾ ਅੱਲਾ ਯਾਦ, ਨਾ ਕਾਨੂੰਨ ਯਾਦ, ਨਾ ਖੌਫ, ਨਾ ਰਸੂਲ ਦਾ ਕਿਸੇ ਕਿਸਮ ਦਾ। ਕੌਮ ਅਗਰ ਸਿਆਣੀ ਹੋ ਜਾਏ, ਕੌਮ ਤੋਬਾ ਕਰੇ, ਕੌਮ ਇਸਤਫਾਰ ਕਰੇ, ਕੌਮ ਨੇਕ ਹੋ ਜਾਏ, ਗੱਲ ਹੀ ਕੋਈ ਨਹੀਂ, ਹੁਕਮਰਾਨ ਵੀ ਨੇਕ ਹੀ ਆਵੇ। ਇਸ ਵਜ੍ਹਾ ਦੇ ਉੱਤੋਂ ਤੁਸੀਂ ਜਾਂਦੇ ਹੋ, ਫਲਾਣਾ ਬਰਬਾਦ ਕਰ ਛੱਡਿਆ, ਫਲਾਣੇ ਨੇ ਲੁੱਟ ਕੇ ਖਾ ਛੱਡਿਆ, ਫਲਾਣੇ ਮੁਲਕ ਨੇ ਹਾਲ ਕਰ ਛੱਡਿਆ। ਅਸੀਂ ਵੀ ਜਦੋਂ ਐਕਸੀਡੈਂਟ ਹੋਵੇ, ਅਸੀਂ ਬੰਦੇ ਪੁਛਾਉਂਦੇ ਨਹੀਂ, ਹਸਪਤਾਲ ਕੇ ਬੰਦੇ ਪਹੁੰਚਾਈਏ। ਸਾਨੂੰ ਵੀ ਜੇਬਾਂ ਫੋਲਣ ਦੀ ਪਹਿਲੂ ਪਈ ਹੁੰਦੀ ਹੈ ਕਿ ਕੱਢ ਲਈ ਇਹਨਾਂ ਦੇ ਕੁਛ ਹੈ ਕਿ ਨਹੀਂ। ਹਜ਼ਰਾਤ, ਬੰਦਾ ਨਾ ਗੁਵੇਖੇ, ਅੱਲਾ ਨਾਲ ਕਿਆਮਤ ਵਾਲੇ ਦਿਨ ਗੱਲ ਕਰ ਲਵਾਂਗੇ। ਬੰਦਾ ਗੁਵੇਖੇ ਹੋਵੇ, ਅਸੀਂ ਉਹਦੇ ਤੋਂ ਡਰਨੇ ਹਾਂ, ਰੱਬ ਤੋਂ ਅਸੀਂ ਨਹੀਂ ਡਰਦੇ। ਇਸ ਵਜ੍ਹਾ ਤੋਂ ਜਲਸਾ ਜਦੋਂ ਕਰਾਓ, ਜਲਸੇ ਦਾ ਮਕਸਦ ਇਹ ਵੇ ਕਿ ਤੁਸੀਂ ਆਪਣਾ ਉੱਠਣਾ ਬੈਠਣਾ ਚੱਲਣਾ ਫਿਰਨਾ ਮੁਸਤਫਾ ਦੀ ਸੁਨਤ ਦੇ ਮੁਤਾਬਕ ਬਣਾ ਲਓ। ਹਜ਼ਰਤ ਅਬੂ ਬਕਰ ਸਦੀਕ ਜਮਾਤ ਕਰਾ ਰਹੇ, ਨਬੀ ਕਰੀਮ ਸੱਲ ਸਲਮ ਦੀ ਜਲਵਾਗਰੀ ਹੋਈ, ਸਾਹਬਾਂ ਨੇ ਹਜ਼ੂਰ ਸਲਾਤੋ ਸਲਾਮ ਨੂੰ
ਹਜ਼ੂਰ ਨੇ ਹਜ਼ਰਤ ਅਬੂ ਬਕਰ ਸਦੀਕ ਨੂੰ ਇਸ਼ਾਰਾ ਕਰਕੇ ਦੱਸਿਆ ਹਜ਼ੂਰ ਆ ਗਏ ਨੇ। ਹੁਣ ਤੁਸੀਂ ਵੇਖੋ ਨਾਲੇ ਨਮਾਜ਼ ਪੈ ਪੜਦੇ ਨੇ ਨਾਲੇ ਮਹਿਬੂਬ ਦਾ ਇੰਤਜ਼ਾਰ ਪੈ ਕਰਦੇ ਨੇ। ਨਮਾਜ਼ ਦੇ ਵਿੱਚ ਇੱਧਰ ਉੱਧਰ ਧਿਆਨ ਹੋਵੇ, ਨਮਾਜ਼ ਹੀ ਨਹੀਂ ਹੁੰਦੀ। ਰਾਬਣੇ ਨਹੀਂ ਫਤਵਾ ਲਾਇਆ ਕਿਹੜੀ ਨਮਾਜ਼ ਪੈ ਪੜਦੇ ਹੋ, ਨਮਾਜ਼ ਪੈ ਪੜਦੇ ਹੋ ਤੇ ਇੱਧਰ ਉੱਧਰ ਪੈ ਰਵਾਂ ਵੇਂਦਾ। ਰੱਬ ਨੂੰ ਵੀ ਵੇਖੀ ਪਤਾ ਸੀ, ਇੱਧਰ ਉੱਧਰ ਧਿਆਨ ਕੀਤਾ ਮੇਰੇ ਮਹਿਬੂਬ ਦਾ ਇੰਤਜ਼ਾਰ ਪੈ ਕਰਦੇ। ਜਿਸ ਵੇਲੇ ਹਜ਼ੂਰ ਆ ਗਏ, ਹਜ਼ੂਰ ਨੇ ਇਸ਼ਾਰਾ ਕੀਤਾ ਹਜ਼ਰਤ ਅਬੂ ਬਕਰ ਸਦੀਕ ਨੂੰ, ਜਮਾਤ ਕਰਾ। ਹਜ਼ਰਤ ਅਬੂ ਬਕਰ ਸਦੀਕ ਇਸ ਤੋਂ ਬਾਵਜੂਦ ਵੀ ਮੁਸੱਲਾ ਛੱਡ ਛੜਿਆ। ਹਜ਼ੂਰ ਮੁਸੱਲੇ ਤੇ ਆ ਗਏ, ਹਜ਼ੂਰ ਨੇ ਨਮਾਜ਼ ਪੜ੍ਹਾਈ। ਪਰ ਮੈਂ ਅਬੂ ਬਕਰ ਕਿਉਂ ਨਹੀਂ ਨਮਾਜ਼ ਪੜ੍ਹਾਈ ਜਦਕਿ ਮੈਂ ਆਖਿਆ ਸੀ? ਹਜ਼ਰਤ ਅਬੂ ਬਕਰ ਸਦੀਕ ਦੀ ਅੱਖਾਂ ਵਿੱਚੋਂ ਆਂਸੂ ਜਾਰੀ ਹੋ ਗਏ। ਫਰਮਾਇਆ ਅਬੂ ਕਾਫਾ ਦੇ ਪੁੱਤਰ ਦੀ ਜ਼ਰੂਰਤ ਨਹੀਂ ਨਾ, ਰੱਬ ਦਾ ਮਾਬੂ ਪਿੱਛੇ ਹੋਵੇ ਤੇ ਮੈਂ ਅੱਗੇ ਹੋਵਾਂ। ਹਾਂਜੀ, ਇਹ ਦਰਸ ਹੈ, ਇਹ ਪੈਗਾਮ ਹੈ ਹਜ਼ਰਤ ਅਬੂ ਬਕਰ ਸਦੀਕ ਦਾ। ਔਰ ਫਿਰ ਜਿਸ ਵੇਲੇ ਵਕਤੇ ਵਿਸਾਲ ਆਇਆ, ਇਸ ਮੁਸਤਫਾ ਦੇ ਯਾਰ ਦਾ ਵਸੀਅਤ ਕੀਤੀ, ਇਹਨਾਂ ਕੱਪੜਿਆਂ ਵਿੱਚ ਹੀ ਮੈਨੂੰ ਕਫਨ ਦਿਆ ਜੀ। ਹਜ਼ਰਤ ਸੈਯਦਾ ਆਇਸ਼ਾ ਸਦੀਕਾ ਕੋਲੋਂ ਪੁੱਛਿਆ ਗਿਆ ਤੇ ਫਰਮਾਇਆ ਉਹ ਲਿਬਾਸ ਕਮਲੀ ਵਾਲੇ ਕੋਲ ਤੋਹਫੇ ਵਿੱਚ ਮਿਲਿਆ ਹੋਇਆ ਸੀ। ਹੈਂ, ਤੇ ਮਰਜ਼ੀ ਇਹ ਸੀ ਇਹੋ ਹੀ ਲਿਬਾਸ ਮੇਰੇ ਕੋਲ ਹੋਵੇ, ਮੈਂ ਰੱਬ ਦੀ ਬਾਰਗਾਹ ਦੇ ਅੰਦਰ ਜਾਵਾਂ। ਜਦੋਂ ਮੇਰੀ ਰੂਹ ਜਿਹੜੀ ਹੈ ਪਰਵਾਜ਼ ਕਰ ਜੇ, ਮੈਨੂੰ ਜਾ ਕੇ ਜਨਾਜ਼ਾ ਜਿਹੜਾ ਨਬੀ ਕਰੀਮ ਸੱਲੱਲਾਹੁ ਅਲੈਹਿ ਵਸੱਲਮ ਦੇ ਹੁਜਰੇ ਦੇ ਜਾ ਕੇ ਸਾਹਮਣੇ ਰੱਖਿਆ ਜੇ ਤੇ ਇਜਾਜ਼ਤ ਲੈ ਲਿਆ ਜੇ। ਮਦੀਨਾ ਕਲੋਨੀ ਦੇ ਸੁਣੀਓ, ਇਜਾਜ਼ਤ ਮੁਰਦਾ ਕੋਲੋਂ ਨਹੀਂ ਲਈਦੀ, ਜ਼ਿੰਦਾ ਕੋਲ ਲਈਦੀ ਏ। ਅਬੂ ਬਕਰ ਨੇ ਦੱਸ ਛੜਿਆ ਮੈਂ ਵੀ ਸੁਣੀ ਹਾਂ, ਤੇ ਅਕੀਦਾ ਉਹ ਹੀ ਏ ਕਿ ਨਬੀ ਜ਼ਿੰਦਾ ਏ ਤੇ ਅੱਜ ਵੀ ਹਾਜ਼ਰੋ ਨਾਜ਼ਰ ਹੈ, ਨਬੀ ਅੱਜ ਵੀ ਜ਼ਿੰਦਾ ਏ। ਇਸ ਵਜ੍ਹਾ ਦੇ ਉੱਤੋਂ ਗ੍ਰਾਮੀ ਕਦਰ ਹਜ਼ਰਾਤ, ਜਿਸ ਵੇਲੇ ਫਰਮਾਇਆ ਜੇ ਇਜਾਜ਼ਤ ਮਿਲ ਜੇ ਤੇ ਮੈਨੂੰ ਹਜ਼ੂਰ ਦੇ ਨਾਲ ਦਫਨ ਕਰਿਆ ਜੇ, ਇਜਾਜ਼ਤ ਨਾ ਮਿਲੇ ਮੈਨੂੰ ਜੰਨਤ ਉਲ ਬਕੀ ਵਿੱਚ ਦਫਨ ਕਰ ਛੜਿਆ ਜੇ। ਜਿਸ ਵੇਲੇ ਅਮੀਰ ਉਲ ਮੋਮਿਨੀਨ ਕੁਸ਼ਤਾ ਇਸ਼ਕੇ ਮੁਸਤਫਾ ਹਜ਼ਰਾਤ, ਜਿਸ ਵੇਲੇ ਹਜ਼ਰਤ ਅਬੂ ਬਕਰ ਸਦੀਕ ਦਾ ਵਿਸਾਲ ਹੋਇਆ, ਆਪ ਨੂੰ ਜਿਸ ਵੇਲੇ ਹਜ਼ੂਰ ਦੇ ਹੁਜਰੇ ਦੇ ਜਾ ਕੇ ਸਾਹਮਣੇ ਰੱਖਿਆ ਗਿਆ, ਹਜ਼ਰਤ ਉਮਰ ਫਾਰੂਕ ਰੋ ਕੇ ਕਹਿੰਦੇ ਨੇ, ਸੋਹਣਾ ਤੇਰੇ ਨਾਲ ਗਾਰ ਵਿੱਚ ਰਾਤਾਂ ਗੁਜ਼ਾਰਨ ਵਾਲਾ, ਤੇਰੇ ਨਾਲ ਬਦਰ ਵਿੱਚ ਰਾਤਾਂ ਗੁਜ਼ਾਰਨ ਵਾਲਾ, ਤੇਰੇ ਨਾਲ ਮੱਕੇ ਮਦੀਨੇ ਵਿੱਚ ਰਾਤਾਂ ਗੁਜ਼ਾਰਨ ਵਾਲਾ ਅਬੂ ਬਕਰ ਆਇਆ, ਖਾਸ਼ ਅਬੂ ਬਕਰ ਦੀ ਕਬਰ ਵੀ ਇਕੱਠਿਆਂ ਬਣ ਜੇ। ਉਸ ਵੇਲੇ ਹੁਜਰੇ ਦਾ ਦਰਵਾਜ਼ਾ ਖੁੱਲ ਗਿਆ, ਆਵਾਜ਼ ਹੀ ਛੇਤੀ ਕਰੋ ਯਾਰ ਨੂੰ ਯਾਰ ਨਾਲ ਮਿਲਾ ਛੜੋ। ਇਹੋ ਮੇਰਾ ਪੈਗਾਮ ਹੈ ਕਿ ਅੱਲਾ ਦੇ ਹਬੀਬ ਨਾਲੇ ਪਿਆਰ ਹੋਣਾ ਚਾਹੀਦਾ। ਆਖੋ ਜਰਾ ਅੱਲਾ ਦੇ ਹਬੀਬ ਨਾਲੀ ਪੜੋ ਪੜੋ। ਅਸਲ ਕੌਮ ਜਿਹੜੀ ਨਾ ਲੱਗ ਗਈ ਹੈ ਇਸ ਗੱਲ ਦੇ ਉੱਤੇ ਕਿ ਸਾਫ਼ ਕਰਾਂਗੀ ਮੈਂ ਬੱਕਰੀਆਂ ਦਾ ਵਾੜਾ ਤੇ ਹਲੀਮਾ ਮੈਨੂੰ ਨਾ ਰੱਖ ਲਿਆ। ਹਾਲਾਂ ਗੱਲ ਹੀ ਕੋਈ ਨਹੀਂ, ਇਹ ਗੱਲ ਹੈ ਹੀ ਸਿਰੇ ਤੋਂ ਝੂਠ ਹੈ। ਤੇ ਜਿਹੜੀ ਗੱਲ ਝੂਠ ਹੈ ਉਹ ਮਿੰਬਰ ਰਸੂਲ ਤੇ ਬੈਠ ਕੇ ਬਿਆਨ ਕਿਸ ਤਰ੍ਹਾਂ ਕੀਤੀ ਜਾ ਸਕਦੀ ਜਦੋਂ ਕਿਸੇ ਰਵਾਇਤ ਵਿੱਚ ਹੈ ਹੀ ਨਹੀਂ ਤੇ ਕਿਸੇ ਔਰਤ ਨੇ ਆਖਿਆ ਹੀ ਨਹੀਂ? ਤੇ ਕੈਸੇ ਉਹ ਨਾਥਾਂ ਨੇ ਜਿਹੜੇ ਇੱਥੇ ਬੈਠ ਕੇ ਝੂਠ ਮੈਂ ਬੋਲਦੇ ਨੇ ਕਿ ਸਾਫ਼ ਕਰਾਂਗੀ ਮੈਂ ਬੱਕਰੀਆਂ ਦਾ ਵਾੜਾ ਤੇ ਹਲੀਮਾ ਮੈਨੂੰ ਨਾ ਰੱਖ ਲੈ, ਤੇ ਕੌਮ ਐਂ ਜੰਜ ਵੀ ਕਰਦੀ ਹੈ? ਉਹਨਾਂ ਨਾਥਖਾਨਾਂ ਨੂੰ ਥੱਪੜ ਮਾਰ ਕੇ ਸਟੇਜ ਤੋਂ ਥੱਲੇ ਸੁੱਟੋ ਕਿ ਕਿਹੜੀ ਬੇਬੇ ਕੋਲ ਤੂੰ ਹਦੀਸ ਲੈ ਕੇ ਆ ਗਿਆ? ਸਾਫ਼ ਕਰਾਂਗੀ ਮੈਂ ਬੱਕਰੀਆਂ ਦਾ ਵਾੜਾ, ਫਲਾਣੇ ਗੁੱਜਰ ਦਾ ਵਾੜਾ ਤੇ ਫਲਾਣੇ ਗੁੱਜਰ ਦਾ ਵਾੜਾ, ਤੇ ਉਹ ਵੀ ਫਿਰ ਵਾੜਾ ਹੀ ਹੈ ਜਿੱਥੇ ਹਜ਼ੂਰ ਦੀਆਂ ਬੱਕਰੀਆਂ ਚੜ੍ਹਦੀਆਂ, ਉਹ ਵੀ ਫਿਰ ਵਾੜਾ ਹੀ ਹੋਇਆ ਨਾ। ਹਾਂਜੀ, ਹੱਦ ਮੁੱਕ ਗਈ। ਨੀ ਅੰਮਾ ਨੀ ਅੰਮਾ, ਤੁਹਾਡੇ ਵਿੱਚੋਂ ਜ਼ਰੂਰਤ ਕਿਸੇ ਦੀ ਹੈ? ਆਪਣੀ ਅੰਮਾ ਨੂੰ ਨੀ ਕਰਕੇ ਬੁਲਾਓ, ਬੋਲੋ ਤੇ ਸਹੀ ਆ ਸਰਕਾਰ। ਤੇ ਹਜ਼ਰਤ ਹਲੀਮਾ ਆਉਣ ਤੇ ਕਮਲੀ ਵਾਲੇ ਕਮਲੀ ਦੀ ਚਾਦਰ ਵਿਛਾ ਦੇਣ, ਤੇ ਸਾਹਬਾ ਉੱਠ ਕੇ ਖੜੇ ਹੋ ਜਾਣ, ਹਜ਼ੂਰ ਉੱਠ ਕੇ ਚਾਦਰ ਵਿਛਾਣ, ਮੀ ਇੱਥੇ ਬਵੋ। ਤੇ ਸਾਹਬਾ ਕਹਿਣ, ਸੋਹਣਾ ਇਹ ਕੌਣ ਹੈ ਜਿਹਦੇ ਵਾਸਤੇ ਚਾਦਰ ਪਾ ਵਿਛਾਉਂਦੇ ਹੋ? ਫਰਮਾਇਆ ਇਹ ਮੇਰੀ ਮਾਂ ਹਲੀਮਾ ਹੈ ਜਿਹਦਾ ਮੈਂ ਦੁੱਧ ਪੀਂਦਾ ਰਿਹਾ। ਹਾਂਜੀ, ਨੀ ਅੰਮਾ ਨੀ ਅੰਮਾ, ਕੈਸੀ ਕੌਮ, ਨਾ ਕੋਈ ਮਨਾ ਕਰਨ ਵਾਲਾ। ਔਰ ਉਸ ਤੋਂ ਬਾਅਦ ਜਿੰਨੇ ਮਰਦ ਹੋ ਕੇ ਔਰਤ ਦੀ ਨਕਲ ਕੀਤੀ ਹੈ ਹਜ਼ੂਰ ਨੇ ਫਰਮਾ ਉਹਦੇ ਤੇ ਵੀ ਲਾਲਤ, ਤੇ ਜਿੰਨੇ ਔਰਤ ਹੋ ਕੇ ਮਰਦ ਦੀ ਨਕਲ ਕੀਤੀ ਉਹਦੇ ਤੇ ਵੀ ਲਾਲਤ। ਇਸ ਵਾਸਤੇ ਬੰਦਿਆਂ ਵਾਲੇ ਕੱਪੜੇ ਪਾ ਕੇ ਵੀ ਨਾਤਾਂ ਪੜੀਆਂ ਜਾ ਸਕਦੀਆਂ। ਹਾਂਜੀ, ਜ਼ਰੂਰੀ ਤੇ ਨਹੀਂ ਕੋ ਬਾਜੀ ਦਾ ਦੁਪੱਟਾ ਸਿਰ ਤੇ ਬੰਨੇ ਫਿਰ ਚੰਗੀ ਨਾਤ ਪੜੀ ਜਾਂਦੀ। ਹਾਂਜੀ, ਫਿਰ ਜ਼ਰੂਰੀ ਤੇ ਨਹੀਂ ਨਾ ਦੁਪੱਟੇ, ਮਤਲਬ ਗੋਟੇ ਵਾਲੇ। ਇੰਤਜ਼ਾਮੀਆਂ ਵਾਲੇ ਨਾਲ ਉਹਦਾ ਸਮਾਨ ਲੈ ਕੇ ਆਖਣ, ਚੱਲ ਉੱਥੇ ਮਸੀਤੇ ਨਹੀਂ ਠੀਕ, ਉੱਥੇ ਆ, ਉੱਥੇ ਤੇਰੇ ਕੋਲ ਸੋਨੇ ਆ, ਇਹਦਾ ਮਤਲਬ ਉਹ ਨਾਤ ਨਹੀਂ ਜੀ, ਉੱਥੇ ਆ ਬਈ ਸੋਨੇ ਆ ਤੇਰੇ ਕੋਲ, ਇਹ ਮਸੀਤੇ ਜ਼ਰਾ ਕੰਮ ਠੀਕ ਨਹੀਂ। ਉਹ ਕਿਹੜੀ ਨਾਤ ਹੈ ਬਾਈ ਜਿਹੜੀ ਲੁੱਕ ਛੁੱਟ ਕੇ ਸੁਣਦੇ ਆ? ਪਰ ਇਸ ਵਾਸਤੇ ਤੁਸੀਂ ਸਾਰੇ ਮੇਰੇ ਨਾਲ ਪੜ੍ਹੋ ਤੇ ਨਾਲੇ ਇਸ ਗੱਲ ਦਾ ਮੇਰੇ ਨਾਲ ਵਾਅਦਾ ਕਰੋ ਕਿ ਮੈਂ ਜਿਹੜੀਆਂ ਗੱਲਾਂ ਕੀਤੀਆਂ ਨੇ ਤੁਸੀਂ ਉਹਨਾਂ 'ਤੇ ਅਮਲ ਕਰੋਗੇ। ਔਰ ਨਾਤ ਖਾਂ ਸਿਰਫ ਉਹ ਸੁਣੋ ਜਿਹੜਾ ਨਾਤ ਪੜ੍ਹੇ।
ਹੁਣ ਸਾਨੂੰ ਸ਼ਰਮ ਆਉਂਦੀ ਹੈ ਜਿਸ ਵੇਲੇ ਅਸੀਂ ਬੰਨੇ ਨਿਕਲਦੇ ਹਾਂ ਨਾ ਅਤੇ ਬੀਬੀਆਂ ਸਾਡੇ ਵੱਲ ਇਸ਼ਾਰਾ ਕਰਦੀਆਂ ਨਾ, ਅਸਾਂ ਫੈਸ਼ਨ ਕੀ ਕਰਨਾ, ਮੌਲਵੀ ਸਾਹਿਬ ਵੇਖੋ ਹੈ ਜੀ, ਗਲਾ ਵੇਖੋ ਕੈਸਾ ਪਾਇਆ, ਦੁਪੱਟਾ ਵੇਖੋ ਕੈਸਾ ਲਿਆ, ਅਸਾਂ ਕੀ ਫੈਸ਼ਨ ਕਰਨਾ, ਅਸੀਂ ਤਾਂ ਲੁਕਦੇ ਚੁੱਪਦੇ ਫਿਰਨੇ ਹਾਂ, ਅਤੇ ਅਸੀਂ ਤਾਂ ਪੂਰੀ ਕੌਮ ਨੂੰ ਪੈਦਾ ਸੁਣਿਆ ਕਿ ਥੋੜ੍ਹਾ ਜਿਹਾ ਖੁਦਾ ਦਾ ਖੌਫ ਕਰੋ ਅਤੇ ਥੋੜ੍ਹਾ ਜਿਹਾ ਯਾਦ ਕਰੋ ਅਤੇ ਇਹਨਾਂ ਨੂੰ ਬਿਲਕੁਲ ਇਹਨਾਂ ਲੋਕਾਂ ਦਾ ਧਿਆਨ ਨਾ ਕਰਿਆ ਕਰੋ। ਲੱਗੀਆਂ ਨੇ ਮੌਜਾਂ ਹੁਣ ਲਾਈ ਰੱਖੀ ਸੋਹਣਿਆ, ਤੁਸੀਂ ਵੀ ਆਖਿਆ ਕਰੋ ਚਿਹਰੇ 'ਤੇ ਨਬੀ ਦੀ ਸੁਨਤ ਸਜਾਈ ਰੱਖੀ ਸੋਹਣੇ। ਹਾਂਜੀ, ਅਤੇ ਤੈਨੂੰ ਇੱਕ ਸ਼ੇਰ ਪੜੇ ਅਤੇ ਹਜ਼ਾਰਾਂ ਲੋਕ ਦੇ ਛੱਡਣ, ਉਹਨਾਂ ਕੋਲ ਪੁੱਛਣਾ ਸਾਰੀ ਦਿਹਾੜੀ ਜਿਹੜੇ ਦਾਬੜਾ ਚੁੱਕਦੇ ਅਤੇ ਰਾਤ ਨੂੰ 400 ਲੱਭਦਾ। ਹੁਣ ਮੇਰੇ ਨਾਲ ਵੀ ਪੜੋਗੇ ਕਿ ਨਹੀਂ? ਸੱਜੇ ਖੱਬੇ ਇੱਕ ਦਫ਼ਾ ਹੱਥ ਚੁੱਕ ਕੇ ਮੇਰੀ ਵਾਰੀ ਵੀ ਦੱਸੋ, ਮੌਲਵੀਆਂ ਦੇ ਵੀ ਕਦੀ ਆਖੇ ਲੱਗ ਜਾਇਆ ਕਰੋ। ਨਾਥਖਾਨਾ ਦੀ ਵਾਰੀ ਇੰਜ ਕਰਦੇ, ਅਸੀਂ ਵੀ ਕੁੱਲ ਪੜਦੇ, ਜਨਾਜ਼ੇ ਪੜਦੇ, ਨਿਕਾਹ ਪੜਦੇ, ਕਦੀ ਸਾਡੀ ਵੀ ਗੱਲ ਮੰਨ ਲਿਆ ਕਰੋ। ਇੱਕ ਵਾਰੀ ਹੱਥ ਖੜੇ ਕਰੋ ਜਿਹੜੇ ਮੇਰੇ ਨਾਲ ਪੜਨਗੇ। ਸੱਜੇ ਖੱਬੇ ਧਿਆਨ ਕਰੋ, ਕਿਸੇ ਟੁੰਡਾ ਨਾ ਹੱਥ ਕੀਤਾ ਹੋਵੇ ਕਿ ਚੱਲ ਕੋ ਨਹੀਂ ਦਿਲ ਕੀਤਾ ਤੇ ਪੜ ਲਾਂਗੇ। ਹਜ਼ਰਤ ਅਬੂ ਬਕਰ ਸਦੀਕ ਦੀ ਜਿਹੜੀ ਖਾਸ਼ ਇੱਕ ਵਾਰੀ ਸਾਰੇ ਕਹੋ, ਆਖੋ ਅੱਲਾ ਦੇ ਹਬੀਬ ਨਾਲ ਪਿਆਰ ਚਾਹੀਦਾ, ਅੱਲਾ ਦੇ ਹਬੀਬ ਨਾਲ ਚਾਹੀਦਾ, ਕੁਝ ਤੇ ਹਯਾਤੀ ਦਾ ਮਯਾਰ ਹੋਣਾ ਚਾਹੀਦਾ, ਅੱਲਾ ਦੇ ਹਬੀਬ ਨਾਲ ਪਿਆਰ ਹੋਣਾ ਚਾਹੀਦਾ। ਹਜ਼ਰਤ ਸਦੀਕ ਦੇ ਦਿਲ ਦੀ ਤਮਨਾ ਸੀ ਯਾਰ ਨਾਲ ਯਾਰ ਦਾ ਮਜ਼ਾਰ ਹੋਣਾ ਚਾਹੀਦਾ, ਅੱਲਾ ਦੇ ਹਬੀਬ ਨਾਲ ਪਿਆਰ ਹੋਣਾ ਚਾਹੀਦਾ, ਤੇ ਝੂਠੀ ਝੂਠੀ ਹੁੰਦਾ ਸੱਚੀ ਸੱਚੇ ਹੁੰਦਾ, ਇਹ ਗੱਲਾਂ ਕੱਚੀਆਂ ਹੁੰਦੀਆਂ ਨਕਾਰੀਆਂ ਨੀ, ਮਰ ਜਾਣਾ ਮੂੰਹ ਤੇ ਕਫਨ ਪੈਣਾ, ਹੋਣੀਆਂ ਅਗਲੇ ਜਹਾਨ ਤਿਆਰੀਆਂ ਨੀ, ਤੇ ਜ਼ਰਾ ਜ਼ਰਾ ਦਾ ਯਾਰੋ ਹਿਸਾਬ ਹੋਣਾ, ਸਿਰ ਤੇ ਆਉਣੀਆਂ ਮੁਸੀਬਤਾਂ ਪਾਰੀਆਂ ਨੀ, ਕਿਸੇ ਸ਼ੈ ਉੱਥੇ ਨਹੀਂ ਜੀ ਕਮੀ ਆਉਣਾ, ਓ ਕਮੀ ਆਉਣਾ ਨਬੀ ਦੀਆਂ ਯਾਰ।